सब्सक्राइब करो पंजाबी रियल टीवी टेलीविजन अप द नप द। हेलो जी, माय नेम इज संदीप सिंह एंड शी इज दिल को सत श्री अकाल। वेलकम बैक टू आवर चैनल जिसका नाम है पंजाबी रियल टीवी। टीवी आज की वीडियो कुछ खास इस करके है क्योंकि आज आप देखेंगे वीडियो यस नहीं दरबार साहब का पता नहीं कि बेचू व्यू लेंगे कि नहीं लेंगे बिकॉज एक सिटी व्यू है पर लेना जरूर चाहिए। सो गल करते हैं अज एक वीडियो दे ड्रोन शॉट दी ड्रोन व्यू दी। आप हमेशा पाकिस्तान दियाँ कुछ जिहड़ियां सिटीज़ उन्हां दा ड्रोन शॉट्स देखे है पर अज आप देखांगे इंडियन पंजाब दी एक सिटी अमृतसर। इंडियन केड़ी देखी है? हाँ जी मैं वही कह रही पाकिस्तान देखी है। अपना प्यार बहुत है मैनूं पता। लेट गेट स्टार्ट। लो जी आ गेट आ गया पहला बाईपास ते इह जदों जलंधर वाली साइड तो जाइए ते जे असीं मोगे तो भी बाईपास हो गए तरन तारण तो जाइए तो फिर यह गेट आ पाकिस्तान वाले देख लो साडी सिटी अमृतसर जिन्होंने नहीं देखी तो हूँ कमेंट करके दस्यो कि तुहानू लगता है कि ये लाहौर दे सिमिलर सिटी है। लॉकडाउन विच भी मतलब गड्डियां तुरे करते हैं नहीं बाहर जाते भाई की करिए उधर भी यही सी आप वीडियो जी देखी सी। ओके गाइस जरा आप पोल देख रहे हो तुसी ये ना पार्किंग से जा रहे हैं बिल्डिंग है पार्किंग से जा रहे हैं ठीक है ये दरबार साहब की पार्किंग है। हाँ जी ओ लो जी दरबार साहब का ड्रोन शॉट नहीं बिल्कुल जे अमृतसर विच जाइए ते दरबार साहब ना कोई जावे हो ही नहीं सकता हो ही सकदा सही ए सारे स्ट्रीट व्यू है जेडे के दरबार साहब दे आसे-पासे सारी जेडी कंस्ट्रक्शन न्यू हुई है। वाह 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 सड़कां किन्ने क्या लगंडियां तो ना। लो जी लो जी लो जी वैसे अमृतसर तो वधिया ही है क्या बात है। लॉकडाउन दे विच देखो गड्डियां जा रही हैं इदां है ना ते तुसी सोच नहीं सकते जे जो लॉकडाउन नहीं होंदा ते उदों ये वीडियो बनाई होंदी तो फिर देखना सी की नजारा है। कई ना जरूरी काम होंदा है। हाँ ना एक्चुअली इधर लिया वीडियोस आप तां घट देखिया क्योंकि बन गया घट है इधर लिया ड्रोन शॉट्स। हाँ जी सो ए गाइस स्टेशन सी आ तुसी देख सकते हैं खालसा कॉलेज। सो आ गाइस खालसा कॉलेज आ ये बहुत काफी टाइम काफी पुराना कॉलेज आ ते इत्थे मतलब बहुत जिहड़े वड्डे वड्डे अज दे सिंगर है जां कोई वधिया वधिया परसनैलिटीज है जो सैलिब्रिटीज आ ओह इत्थे पढ़ियां बहुत। लो जी हुण इह घरां च चले आ घर किन्ने विरले विरले जे आ मतलब ज़्यादा विरले नहीं संघने संघने जे मैं कहना सी संघने संघने है ना मैं हमेशा विरले ते संगने च कन्फ्यूज हो जांदा। वाह जी वाह आ शॉट वधिया लिया इन्होंने बहुत सही लिया। आर्किटेक्चर जेड़ा नक्शा ही ऐसा बड़ा कैंट बने हमें दुबई या तो है ऐसी पर ऐसी बहुत दूर आ गया ऐसी बढ़िया।
ਸੱਚ ਹਾਂ ਯਾਦ ਆ ਜਦੋਂ ਆਪਾਂ ਅੰਮ੍ਰਿਤਸਰ ਤੋਂ ਜਦੋਂ ਮਤਲਬ ਉੱਡੇ ਸੀਗੇ ਤੇ ਉਦੋਂ ਜਿਹੜੇ ਪਿੰਡ ਕਿਵੇਂ ਦਿਖ ਰਹੇ ਸੀਗੇ ਛੋਟੇ ਛੋਟੇ ਹਨਾ ਐਂ ਡੱਬੀਆਂ ਡੱਬੀਆਂ ਜਿਹੀਆਂ ਹੁੰਦੀਆਂ ਏਡੇ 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 ਉਹ ਅੰਮ੍ਰਿਤਸਰ ਦੇ ਪਿੰਡ ਹੀ ਸੀ ਸਾਰੇ ਉਹ ਪਰ ਹੁਣ ਅੰਮ੍ਰਿਤਸਰ ਦੇ ਵਿੱਚ ਕਾਫੀ ਜਿਹੜੇ ਸੁਧਾਰ ਕੀਤੇ ਗਏ ਆ ਨਵੀਆਂ ਬਿਲਡਿੰਗਸ ਬਣੀਆਂ ਨਵਾਂ ਪੂਰਾ ਸਿਸਟਮ ਬਣਿਆ ਨਵੀਆਂ ਸੜਕਾਂ ਬਣੀਆਂ ਨਵੇਂ ਹਾਈਵੇਜ਼ ਬਣੇ ਆ ਮਤਲਬ ਕਿ ਬਹੁਤ ਕੁਛ ਸਿਸਟਮੈਟਿਕਲੀ ਉੱਥੇ ਹੋਇਆ ਬਿਕੋਜ਼ ਹੁਣ ਜਿਹੜੀ ਅੰਮ੍ਰਿਤਸਰ ਸਿਟੀ ਆ ਉਹ ਇੱਕ ਮਾਸਟਰ ਸਿਟੀ ਬਣਦੀ ਜਾ ਰਹੀ ਆ ਬਣ ਚੁੱਕੀ ਆ ਐਕਚੁਅਲੀ ਬਿਕੋਜ਼ ਹਰ ਸਾਲ ਉੱਥੇ ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਦੇ ਵਿੱਚ ਟੂਰਿਸਟ ਆਉਂਦੇ ਆ ਕਿਉਂਕਿ ਸਾਰੇ ਜ਼ਿਆਦਾ ਮੋਸਟਲੀ ਦਰਬਾਰ ਸਾਹਿਬ ਆਉਂਦੇ ਆ ਸੋ ਫਿਰ ਜਿਹੜੇ ਦੁਨੀਆਂ 'ਚ ਜਿਹੜਾ ਐਡਾ ਇੰਨੇ ਫੇਮਸ ਜੋ ਜਗ੍ਹਾ ਉੱਥੇ ਲੋਕ ਆਉਣਗੇ ਤਾਂ ਉਹ ਸ਼ਹਿਰ ਤੋਂ ਵੀ ਤਾਂ ਜਿਹਨੂੰ ਇੱਕ ਬਹਾਨਾ ਪੈਣਾ ਨਾ ਇੱਦਾਂ ਦਾ ਵੀ ਲੋਕੀ ਦੇਖ ਕੇ ਕਹਿਣ ਵੀ ਹਾਂ ਵੀ ਉਹ ਵਾਕਈ ਇਹ ਚੀਜ਼ ਘੈਂਟ ਆ ਇਹ ਬੱਸ ਸਟੈਂਡ ਕਿਹੜਾ ਨਵਾਂ ਬਣਿਆ ਕੋਈ ਇਹ ਮੇਰੇ ਖਿਆਲ ਦੂਜੀ ਸਾਈਡ ਬਣਿਆ ਕੋਈ ਹੋਰ ਇਹ ਨਹੀਂ ਮੈਨੂੰ ਪਤਾ ਸੀਗਾ ਪੁਰਾਣਾ ਤਾਂ ਨਹੀਂ ਆ ਪੁਰਾਣਾ ਤਾਂ ਵਿੱਚ ਸੀਗਾ ਸ਼ਹਿਰ ਦੇ ਇਹ ਬਾਹਰ ਬਾਹਰ ਲੱਗ ਰਿਹਾ ਏਅਰਪੋਰਟ ਨਹੀਂ ਦਿਖਾਇਆ ਇਹਨਾਂ ਨੇ ਕਿਰਪਾਨ ਬਣੀ ਹੋਈ ਆ ਕਈ ਵਾਰੀ ਨਾ ਜਦੋਂ ਆਪਣਾ ਆਪਣਾ ਮਤਲਬ ਕਿ ਆਪਣੇ ਨਾਲ ਦਾ ਸ਼ਹਿਰ ਹੀ ਹੈ ਪਰ ਕਈ ਵਾਰੀ ਚੀਜ਼ਾਂ ਨਹੀਂ ਪਤਾ ਹੁੰਦੀਆਂ ਦੇਖ ਕੇ ਪਤਾ ਲੱਗਦੀਆਂ ਆਹ ਵਿਊਜ਼ ਦੇਖੋ ਕਿੰਨਾ ਘੈਂਟਾ ਲੱਗ ਰਿਹਾ ਹਾਲੀਵੁੱਡ ਮੂਵੀ ਦਾ ਸ਼ੋਟ ਹੁੰਦਾ ਜਿੱਦਾਂ ਅਮੇਜ਼ਿੰਗ ਬਹੁਤ ਵਧੀਆ ਵੀਡੀਓ ਬਣਾਈ ਗਈ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਚੈਨਲ ਆ ਜਿਹੜਾ ਉਹ ਸਬਸਕ੍ਰਾਈਬ ਕਰੋ ਜਾ ਕੇ ਦਇਆ ਕਰਨ ਵੀਲੌਗਸ ਨਾਮ ਤੇ ਇਹਨਾਂ ਦਾ ਚੈਨਲ ਹੈ ਓਰੀਜਨਲ ਲਿੰਕ ਇਹਨਾਂ ਡਿਸਕ੍ਰਿਪਸ਼ਨ ਬਿਲੋ ਪਲੀਜ਼ ਜਾਓ ਅਤੇ ਜਾ ਕੇ ਚੈੱਕ ਕਰ ਲਓ ਤੋ ਬਾਕੀ ਗੱਲ ਕਰਾਂਗੇ ਵੀਡੀਓ ਦੀ ਵੀਡੀਓ 'ਚ ਬਹੁਤ ਘੈਂਟ ਆ ਯਾਰ ਮਜ਼ਾ ਆ ਗਿਆ ਪੰਜਾਬ ਦੀ ਸਿਟੀ ਦੀ ਕਿਸੇ ਡਰੋਨ ਦੀ ਡਰੋਨ ਸ਼ਾਟ ਦੀ ਤੇ ਅਮੇਜ਼ਿੰਗ ਸੀ ਯਾਰ ਸਾਡੀਆਂ ਸੜਕਾਂ ਵੀ ਬਹੁਤ ਘੈਂਟ ਆ ਗਾਈਸ ਹਾਂ ਤੁਸੀਂ ਸੋ ਮਜ਼ਾ ਆ ਗਿਆ ਦੇਖ ਕੇ ਕਾਫੀ ਸਾਰੀਆਂ ਚੀਜ਼ਾਂ ਵਿੱਚ ਮਿਸ ਸੀਗੀਆਂ ਬਟ ਹੁਣ ਜਿਵੇਂ ਇੱਕ ਵੀਡੀਓ ਵਿੱਚ ਇੰਨਾ ਕੁਛ ਨਹੀਂ ਕਵਰ ਕੀਤਾ ਜਾ ਸਕਦਾ ਬਿਕੋਜ਼ ਏਅਰਪੋਰਟ ਜਲਿਆਂਵਾਲਾ ਬਾਗ ਜਾਂ ਦੁਰਗਿਆਨਾ ਮੰਦਿਰ ਜਾਂ ਹੋਰ ਵੀ ਵਾਹਗਾ ਬਾਰਡਰ ਹੋ ਗਿਆ ਏਅਰਪੋਰਟ ਹੋ ਗਿਆ ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਸੀ ਬਿਕੋਜ਼ ਇੱਕ ਵੀਡੀਓ ਦੇ ਵਿੱਚ ਸਾਰਾ ਕੁਛ ਕਵਰ ਨਹੀਂ ਕੀਤਾ ਜਾ ਸਕਦਾ ਹਾਂ ਇਹ ਵੀ ਹੋ ਸਕਦਾ ਕਿਉਂਕਿ ਲੋਕਡਾਊਨ ਚੱਲ ਰਿਹਾ ਡਿਊਰਿੰਗ ਦਾ ਲੋਕਡਾਊਨ ਤੁਸੀਂ ਹਰ ਜਗ੍ਹਾ 'ਤੇ ਜਾ ਨਹੀਂ ਸਕਦੇ ਅਤੇ ਭਾਵੇਂ ਲੋਕਡਾਊਨ ਨਹੀਂ ਵੀ ਹੋਵੇ ਆ ਤਾਂ ਵੀ ਤੁਸੀਂ ਹਰ ਜਗ੍ਹਾ 'ਤੇ ਜਾ ਕੇ ਵੀਡੀਓ ਸ਼ੋਟ ਨਹੀਂ ਸ਼ੂਟ ਨਹੀਂ ਕਰ ਸਕਦੇ ਇੱਕ ਦਿਨ 'ਚ ਹੁਣ ਜੇ ਇਹਨੇ ਡਰੋਨ ਸ਼ੋਟ ਲਏ ਆ ਕੋਈ ਡਰੋਨ ਦੀ ਇੰਨੀ ਰੇਂਜ ਤਾਂ ਹੈ ਨਹੀਂ ਕਿ ਤੁਸੀਂ ਘਰ ਬੈਠੇ ਹੋ ਛੱਤ 'ਤੇ ਖੜ ਕੇ ਪੂਰੇ ਸ਼ਹਿਰ ਦਾ ਚੱਕਰ ਲਾ ਤਾ ਸੋ ਉਹ ਤਾਂ ਤੁਹਾਨੂੰ ਮੂਵ ਔਨ ਕਰਨਾ ਪੈਣਾ ਦੈਟਸ ਵਾਈ ਇਹਨਾਂ ਨੇ ਮਿਹਨਤ ਕੀਤੀ ਆ ਸ਼ੋਟਸ ਕਈ ਬੜੇ ਇੰਟਰਸਟਿੰਗ ਸੀਗੇ ਜਿੱਦਾਂ ਮੌਲ ਦਾ ਸ਼ੋਟ ਲਿਆ ਅਤੇ ਇੱਕ ਐਂਡ ਵਾਲਾ ਜਿਹੜਾ ਸ਼ੋਟ ਸੀਗਾ ਕਿ ਆਸੇ ਪਾਸੇ ਬਿਲਡਿੰਗ ਵਿਚਾਲੇ ਸੜਕ ਹੈ ਇਹ ਸ਼ੋਟ ਕੁਝ ਯੂਨੀਕ ਸ਼ੋਟਸ ਆ ਬਟ ਇਹਨਾਂ ਨੂੰ ਕਿਸ ਢੰਗ ਨਾਲ ਦਿਖਾਉਣਾ ਉਹ ਡਿਪੈਂਡ ਕਰਦਾ ਜਿਹੜੇ ਬੰਦੇ ਦੇ ਹੱਥ ਕੰਟਰੋਲ ਆ ਸੋ ਅਮੇਜ਼ਿੰਗ ਵੀਲੌਗ ਸੀਗਾ ਬਹੁਤ ਘੈਂਟ ਲੱਗਾ ਸਭ ਦਾ ਤੁਹਾਨੂੰ ਕਿੱਦਾਂ ਲੱਗਾ ਨੀਚੇ ਕਮੈਂਟ ਕਰਕੇ ਅਤੇ ਪੰਜਾਬੀ ਰੀਅਲ ਟੀ ਵੀ ਆਪਣਾ ਇੰਸਟਾਗ੍ਰਾਮ ਦਾ ਅਕਾਊਂਟ ਹੈ ਜਾ ਕੇ ਚੈੱਕ ਕਰ ਲਓ ਐਂਡ ਸਾਨੂੰ ਨੀਚੇ ਕਮੈਂਟ ਕਰਕੇ ਵੀ ਦੱਸੋ ਕਿ ਤੁਸੀਂ ਪੰਜਾਬ ਦੀ ਹੋਰ ਕਿਹੜੀ ਸਿਟੀ 'ਤੇ ਸਾਡਾ ਰਿਐਕਸ਼ਨ ਦੇਖਣਾ ਚਾਹੁੰਦੇ ਹੋ ਜਿਹੜਾ ਡਰੋਨ ਸ਼ੋਟ ਹੋਵੇ ਜਾਂ ਕੋਈ ਹੋਰ ਨੌਲੇਜ ਹੋਵੇ ਜਾਂ ਕੋਈ ਹਿਸਟਰੀ ਹੋਵੇ ਤੁਸੀਂ ਸਾਡੇ ਇੰਡੀਅਨ ਪੰਜਾਬ ਬਾਰੇ ਕੀ ਜਾਣਨਾ ਚਾਹੁੰਦੇ ਹੋ ਕਮੈਂਟ ਆਉਣ ਬਿਲੋ ਮੈਂ ਲੱਗਦਾ ਤੁਹਾਨੂੰ ਕਿਸੇ ਹੋਰ ਵੀਡੀਓ ਵਿੱਚ ਤੱਕ ਇਜਾਜ਼ਤ ਸਤਿ ਸ਼੍ਰੀ ਅਕਾਲ ਅਤੇ ਚੱਕੀ ਰੱਖੋ ਇੱਦਾਂ ਹੀ ਕੰਮ